जय हिंद दोस्तों, मैं प्रीतम सिंह, प्रीतम फिट आर्मी दा फाउंडर एंड इंस्ट्रक्टर। दोस्तों स्वागत है तुहाडा मेरे चैनल ते। अज आपां तुहानूं फिजिकल जो अपना फॉरेस्ट गार्ड दा फिजिकल हो रहा है उस दे उत्ते एक होर चानना पावांगे। अज अपने एक होर बच्चे ने फिजिकल ट्रायल है जिहड़ा पास कर दिता है, एक कैंडीडेट एक्स सर्विसमैन है जी। ते तुहानूं अज होर जानकारी है जिहड़ी फॉरेस्ट गार्ड ट्रायल बारे मिलेगी। जिहड़ा बच्चे ने हले ट्रायल पेंडिंग है स्पैशली गर्ल्स दा, ते वो डाउट भी थोड़ा क्लियर हो जाएगा कि असी तुर के रनिंग जिहड़ा कर सकते हैं नहीं। ते इस दोस्तों वीडियो शुरू करने तो पहला एक गुजारिश है सारियां नूं कि सारे इस वीडियो नूं सबसक्राइब जरूर कर लियो मेरे चैनल नूं, ताकि तुहानूं आने वाली भर्तियां दे विच हेल्प हो सके। तो अपना मिशन है पंजाब पुलिस भर्ती, ते अगे अपना पंजाब पुलिस का एग्जाम आ रहा है, तो उस तो बाद फिजिकल की तैयारी के लिए तुसीं अकैडमी जिहड़ी ज्वाइन कर सकते हो। तो दोस्तों बिना देरी तो आपां स्टार्ट करते हैं अज की वीडियो, ते वीडियो नूं ध्यान नाल सुणियो। तो दोस्तों वीडियो में शेयर जरूर कर दियो, उन्होंने बच्चों तक जरूर पहुँचाओ जिन्हें बच्चों नू इस चीज़ का है नेक्स्ट। तो दूसरा गल एक होर क्लिक कर देना चाहना कि 5 तारीख में थोड़ा इस कैंडिडेट के मुताबिक 5 तारीख में थोड़ा जो रिजल्ट आ जाएगा, तो बहुत ज़्यादा वेट थोड़ा करनी नहीं पैनी सी। तो हूँ सुनो दोस्तों वीडियो। हेलो, हाँ जी सत श्रीकाल जी। मेरा हो गया यार क्लियर। ओ बहुत बधाई है जी थोनू, बहुत धन्यवाद जी धन्यवाद। ओ कितना रहा सीगा तुहाडा? ठीक सी सर। अज वैसे अज काफी बच्चे ज्यादा क्लियर कर दिया रहे क्योंकि अपना मौसम ठीक करके अच्छा वो अज ना एन कौन पास आ ठीक है, खुद ही आपका टाइम आप बंदे नोट करना पैंदा है। हाँ ये कहते 5 तरीक अपलोड करा गे अस रिजल्ट। बस 5 नूं कर देना? हाँ जी हाँ जी बहुत वधिया गल कर लैंदा। हाँ अज यही नहीं दस रहे कि कौन पास है कौन फेल। ठीक है, अज तक अज कुड़ियों का भी सीगा छोटा भी सीगा? अज नहीं सर, कुड़ियां दा तां शायद बाद हो बाद च हो गए ते हुण तक तां नहीं सीगा। अज सारा एक्समैन वाला ही सीगा? हाँ इन्ने एक्स सर्विसमैन भी सीगे विच नवे मुंडे भी सीगे। अच्छा अच्छा जी, स्पोर्ट्स वाले भी सीगे ठीक क्योंकि सारिआं नूं बच्चिआं नूं भजाई जांदे आ क्योंकि ਸਾਰਿਆਂ ਦਾ ਸੈਂਸਰ ਜੇ ਲਾ ਕੇ ਤੇ ਆਪਣੇ ਆਪਣੇ ਟਾਈਮ ਤੇ ਭੱਜੀ ਜਾਂਦੇ ਆ। ਠੀਕ ਹੈ ਜੀ, ਕੋਈ ਐਕਸ ਸਰਵਿਸਮੈਨ ਨਹੀਂ ਕੋਈ ਉਹ ਨਹੀਂ ਆ ਤੇ ਐਕਸ ਸਰਵਿਸਮੈਨ ਨੂੰ ਵੀ ਕੋਈ ਟ੍ਰੈਲ ਵੀ ਸੇਮ ਆ ਟਾਈਮ ਵੀ ਸੇਮ ਆ। ਇਹ ਸਰ ਇਹ ਗਲਤ ਕੀਤਾ ਇਹਨਾਂ ਨੇ, ਇਹ ਤਾਂ ਹੋਣਾ ਚਾਹੀਦਾ ਸੀ ਐਕਸ ਸਰਵਿਸਮੈਨ ਨੂੰ। ਹਾਂ ਹਾਂ ਬਾਕੀ ਉਦਾਂ ਸਰ ਵੀ ਮੈਂ ਚਲੋ ਥੋੜੀ ਪ੍ਰੈਕਟਿਸ ਕਰਦਾ ਰਹਿੰਦਾ ਸੀਗਾ। ਹਾਂਜੀ ਹਾਂਜੀ, ਤੇ ਨਹੀਂ ਤਾਂ ਐਕਸ ਸਰਵਿਸਮੈਨ ਨਾਲ ਤੁਹਾਨੂੰ ਪਤਾ ਹੀ ਆ ਬਹੁਤ ਮੁਸ਼ਕਲ ਹੋ ਗਿਆ ਸੀਗਾ। ਬਿਲਕੁਲ ਕਈ ਤਾਂ ਪੂਰੇ ਹੁੰਦੇ ਸੀਗੇ ਤੀਜੇ ਚੌਥੇ ਚੱਕਰ ਤੋਂ ਕਹਿੰਦਾ ਹੋ ਜਾਂਦੇ ਤੁਰਨਾ ਸ਼ੁਰੂ ਤੇ ਤੁਰ ਕੇ ਤਾਂ ਮੈਨੂੰ ਲੱਗਦਾ ਨੀ ਕਲੀਅਰ ਹੋਣਾ ਸੀਗਾ ਕਿਉਂਕਿ ਮੈਂ ਵੀ ਰੁਕਿਆ ਨੀ, ਮੈਂ ਨੋਰਮਲ ਸਟੈਪ ਜਿਹੜਾ ਆਪਣਾ ਹੁੰਦਾ ਹੈ ਹਾਂਜੀ ਤੇ ਨੋਰਮਲ ਸਟੈਪ ਤੇ ਮੈਂ ਦੌੜਦਾ ਆਇਆ ਤੇ ਮੈਂ 1:25 ਤੱਕ ਕਲੀਅਰ ਕੀਤਾ ਸੀਗਾ। ਬਿਲਕੁਲ, ਤੇ ਤੁਰ ਕੇ ਤਾਂ ਕਲੀਅਰ ਮੈਨੂੰ ਲੱਗਦਾ ਮੁਸ਼ਕਲ ਹੀ ਸੀਗਾ। ਬਹੁਤ ਮੁਸ਼ਕਿਲ ਹੈ, ਮਤਲਬ ਪੋਸੀਬਲ ਹੀ ਨਹੀਂ ਹੈਗਾ ਤੁਰ ਕੇ ਤਾਂ। ਹਾਂ 2 ਕਿਲੋਮੀਟਰ ਬਹੁਤ ਹੋ ਜਾਂਦੀ ਆ। ਹਾਂਜੀ ਹਾਂਜੀ, ਬਾਕੀ ਉਹ ਸੇਮ ਹੀ ਸੀਗਾ ਸਰ ਨਵੇਂ ਮੁੰਡਿਆਂ ਦਾ ਵੀ ਤੇ ਆਪਣਾ ਐਕਸ ਸਰਵਿਸਮੈਨ ਦਾ ਵੀ। ਨਵੇਂ ਮੁੰਡਿਆਂ ਦਾ ਕੀ ਆ ਸੀਗਾ ਦੇਖਿਆ? ਉਹਨਾਂ ਦਾ ਵੀ 13 ਕਿਲੋਮੀਟਰ ਸੀਗਾ। ਅੱਛਾ ਅੱਛਾ ਜੀ, ਨਹੀਂ ਮਾਂ ਜਿਹੜੇ ਬਥੇਰੇ ਕਹਿ ਦਿੰਦੇ ਨਾ ਵੀ ਆ ਯਾਰ ਅਸੀਂ ਪੈਦਲ ਚੱਲ ਕੇ ਕਰ ਲਾਂਗੇ, ਉਹਨਾਂ ਦਾ ਦੇਖਿਆ ਸੀ? ਹਾਂ ਬਹੁਤ ਬਹੁਤ ਬੁਰਾ ਹਾਲ ਸੀ ਸਰ ਨਵੇਂ ਮੁੰਡਿਆਂ ਦਾ ਵੀ, ਆਪਣੇ ਜਿਵੇਂ ਬੀਪੀਟੀ ਚ ਨਹੀਂ ਫੇਲ ਹੋ ਜਾਂਦੇ ਨਵੇਂ ਮੁੰਡੇ ਤੇ ਪਰਾਂਠੇ ਪਾਸ ਹੋਏ ਹੋ ਜਾਂਦੇ ਆ ਤੇ ਉਹ ਹਾਲ ਹੋਇਆ ਪਿਆ ਸੀਗਾ। ਦੱਸ ਉਹ ਵੀ ਦੂਰਾਂ ਦੇ ਕੋਈ ਉਲਟੀਆਂ ਕਰੀ ਜਾਂਦਾ ਸੀਗਾ ਨਵੇਂ ਮੁੰਡੇ। ਮੈਂ ਦੱਸ ਯਾਰ ਇਹ ਸਰ ਪਹਿਲਾਂ ਨਹੀਂ ਧਿਆਨ ਦਿੰਦੇ ਹੈਗੇ ਫਿਜ਼ੀਕਲ ਨੂੰ। ਬਸ ਉਹ ਹੀ ਆ ਸਰ, ਮਨ ਚ ਨਾ ਵਹਿਮ ਹੁੰਦਾ ਥੋੜਾ ਜਿਹਾ ਵੀ ਚਲ ਕੋਈ ਨੀ ਵੀ ਤੁਰ ਕੇ ਕੱਢ ਲੂੰਗਾ ਮੈਂ। ਹਾਂਜੀ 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 ਸਰ, ਆ ਜਿਹੜਾ ਤੁਰਨ ਵਾਲਾ ਸਵਾਲ ਹੈ ਨਾ ਇਹ ਉਹੀ ਬੱਚਾ ਪੁੱਛਦਾ ਹੈ ਜਿਹੜਾ ਬੱਚੇ ਨੇ ਕਦੇ ਪ੍ਰੈਕਟਿਸ ਕੀਤੀ ਹੋਣੀ। ਹਾਂ ਜਿਹਨੇ ਪ੍ਰੈਕਟਿਸ ਕੀਤੀ। ਹਾਂ ਨਹੀਂ ਹੈਗਾ ਜਿਹਨੂੰ ਹੁੰਦਾ ਕੰਫੀਡੈਂਸ ਆਪਣੇ ਆਪ ਤੋਂ, ਅਗਲਾ ਕਹਿੰਦਾ ਕਿੰਨੀ ਕਰਨੀ ਹੈ ਤੁਸੀਂ ਟਾਈਮ ਦੀ ਕਿੰਨੇ ਕਰਨੀ ਇਹ ਦੱਸ। ਹਾਂ ਤੇ ਬਾਕੀ ਉਹਨੂੰ ਐ ਵੀ ਪਤਾ ਹੁੰਦਾ ਵੀ ਤੁਰ ਕੇ ਆਉਣੀ ਨਹੀਂ ਗੀ, ਹਾਂਜੀ ਉਹਨੂੰ ਇਹ ਕਲੀਅਰ ਹੀ ਹੁੰਦੀ ਹੈ ਚੀਜ਼ ਤਾਂ। ਬਿਲਕੁਲ ਸਰ, ਸਰ ਡਾਕੂਮੈਂਟ ਦਾ ਕੀ ਕਹਿੰਦੇ ਨੇ ਸਰ? ਡਾਕੂਮੈਂਟ ਦਾ ਸਰ ਕੁਛ ਨਹੀਂ ਆ, ਸਿਰਫ ਆਧਾਰ ਕਾਰਡ ਹੀ ਉਹ ਕਰ ਰਹੇ ਆ ਓਰੀਜਨਲ, ਉਹ ਜਾ ਕੇ ਦਿਖਾ ਕੇ ਜਾਣ ਦੇ ਰਹੇ ਅੰਦਰ ਤੇ ਹੋਰ ਕੁਛ ਨਹੀਂ ਕੀਤਾ। ਤੇ 5 ਤੋਂ ਬਾਅਦ ਹੀ ਕਰਨ ਆਈ ਥਿੰਕ। ਹਾਂਜੀ ਹਾਂਜੀ, ਉਸ ਤੋਂ ਬਾਅਦ ਕਾਉਂਸਲਿੰਗ ਲਈ ਬੁਲਾਉਣਗੇ ਤੇ ਉਦੋਂ ਕਰਨੇ ਡਾਕੂਮੈਂਟ ਸਾਰੇ ਚੈੱਕ। ਠੀਕ, ਉਹ ਵੀ ਜਿਹੜੇ ਜਿਹੜੇ ਇਹ ਚ ਪਾਸ ਹੋ ਗਏ ਉਹਨਾਂ ਦੇ ਡਾਕੂਮੈਂਟ ਚੈੱਕ ਹੋਣੇ ਆ। ਓਕੇ ਜੀ, ਹਾਂਜੀ ਹਾਂਜੀ ਠੀਕ ਹੈ ਸਰ, ਵਧੀਆ। ਕਦੋਂ ਕੋਈ ਲਿਓ ਕਿਸੇ ਰਾਤ? ਹਾਂਜੀ ਕਦੋਂ ਕੋਈ ਲਿਓ ਕਿਸੇ ਸਵੇਰੇ? ਮੈਂ ਸਰ 9:30 ਵਜੇ ਦੀ ਐਂਟਰੀ ਸੀਗੀ ਮੇਰੀ। ਅੱਛਾ, ਤੇ
तकरीबन 12:30 सवा 12 बजे मैं वेला हो गया सी। ठीक है जी। हाँ जी, 9:30 एंट्री कर। ਹੁਣ ਬਸ ਵੇਟ ਕਰੋ, ਬਸ ਹੁਣ ਤਾਂ 5 ਤਰੀਕ ਦੀ 2-4 ਦਿਨ ਰਹਿੰਦੇ ਜੀ, ਦੇਖਦੇ ਕੀ ਕਰਦੇ। ਕੱਲ ਤੋਂ ਆ ਸ਼ੇਰ ਕੁੜੀਆਂ ਦੇ ਸ਼ੁਰੂ। ਹਾਂਜੀ ਹਾਂਜੀ ਕੁੜੀਆਂ ਦੇ, ਅੱਜ ਤਾਂ ਕੁੜੀਆਂ ਹੈ ਨਹੀਂ। ਅੱਛਾ ਜੀ। ਹਾਂ ਅੱਜ ਤਾਂ ਵੀ ਐਕਸਰਸਾਈਜ਼ਮੈਨ ਜ਼ਿਆਦਾ ਸੀਗੇ ਤੇ ਨਵੇਂ ਮੁੰਡੇ ਵੀ ਸੀਗੇ ਵਿੱਚ। ਠੀਕ ਹੈ ਜੀ। ਤਾਂ ਦੋਸਤੋ ਤੁਸੀਂ ਸੁਣ ਲਿਆ ਇਸ ਆਡੀਓ ਦੇ ਵਿੱਚ ਕਿ ਸਾਫ਼ ਸਾਫ਼ ਇਹ ਤਾਂ ਕਲੀਅਰ ਹੈ ਕਿ ਜੋ ਬੱਚਾ ਤੁਰ ਕੇ ਕਰ ਰਿਹਾ ਟਰਾਇਲ ਉਹ ਪਾਸ ਆ ਜਿਹੜਾ ਨਹੀਂ ਹੋ ਸਕਦਾ ਹੈਗਾ, ਟਾਈਮਿੰਗ ਦੇ ਵਿੱਚ ਕਵਰ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ। ਅਤੇ ਦੋਸਤੋ ਦੂਸਰੀ ਗੱਲ, ਆਪਣਾ 100% ਦਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਜੈ ਹਿੰਦ।